चैनल हियर आई एम विद अनदर इंटरेस्टिंग रिएक्शन वीडियो। जैसे कि टाइटल और थंबनेल देखा तो आप लोगों ने गेस कर ही लिया होगा। आज मैं आप लोगों के साथ कौन सा रिएक्शन वीडियो लेकर जुड़ गई हूँ। एंड मैं फर्स्ट में बता देना चाहती हूँ कि ये पार्ट वन होने वाली है, क्योंकि ये 24 मिनट का उनका इंटरव्यू था और मुझे फुल इंटरव्यू देखना है। एंड जब तक ना अधूरा ज्ञान बहुत ही हानिकारक होती है बोलते हैं ना, ऐसे अधूरा इंटरव्यू देखना भी हानिकारक है। तो मैं पार्ट वन और पार्ट टू कर रही हूँ, क्योंकि पार्ट एक ही में करूँगी तो बहुत लंबा बनेगा एंड आप लोग भी नहीं देख पाओगे, बोर हो जाओगे एंड मुझे भी एडिटिंग करने में थोड़ा टाइम लगेगा या कुछ भी होगा, मतलब एक्स वाई जेड रीजन। बट पार्ट टू में लेके आऊंगी एंड उसके लिए भी प्लीज रहना मेरे चैनल पे। ओके, पहले बता दिया यार। एंड आज का वीडियो होने वाला है उनका इंटरव्यू पे। जैसे कि आप लोगों को पता है या पता नहीं है तो मैं बता देती हूँ, ये चैनल रिएक्शन वीडियो चैनल है एंड इसमें मैं बस सिद्धू भाई का या सिद्धू भाई का रिलेटेड जो भी सॉन्ग हो या इंटरव्यू हो या लाइव शो हो उसमें रिएक्शन वीडियो देती हूँ। अगर आप लोगों को भी अच्छा अच्छा इंटरव्यू या अच्छा अच्छा लाइव शो पता है तो प्लीज़ कमेंट करके बता सकते हो। आप लोगों की रिक्वेस्ट में भी मैं डेफिनेटली वीडियो लेके आ जाऊँगी। एंड अक्षरत फिल्म्स करके ये यूट्यूब चैनल है, उन्होंने ये अपलोड किया था एंड उन्होंने इंटरव्यू लिया था। ये ओरिजिनल वीडियो है। ये हुआ था 4 years ago, जो कि तब वो कनाडा में थे, आई थिंक कनाडा में थे, और उन्होंने जब अपना करियर स्टार्ट किया था फर्स्ट टाइम उन्होंने जो इंटरव्यू दिया था वो इंटरव्यू है। वो देखने में भी मुझे बड़ा मज़ा आता है कि उन्होंने कहाँ से स्टार्ट किया एंड कहाँ से अपना जर्नी स्टार्ट करके यहाँ तक पहुँचने में क्या क्या स्ट्रगल किया। फर्स्ट में जो भी लोग सिंगर बनना चाहते हैं उनको स्ट्रगलिंग, क्योंकि बहुत सारे लोग ऑलरेडी एग्जिस्ट करते हैं ना, वो उसमें स्ट्रगलिंग कितना होती है वो सब शायद ही हो इसमें, शायद हो, फिंगर क्रॉस हो इसमें सब कुछ क्लियर हो जाए आज। तो स्टार्ट करते हैं आज का वीडियो। तो उससे पहले जो भी मेरे चैनल पर रीति रिवाज है उसको प्लीज पूरा कर दो, वो है मेरे चैनल को कर दो सब्सक्राइब, वीडियो को कर दो लाइक और कर दो ढेर सारा कमेंट, ताकि मैं मोटिवेट होके और जल्दी और इंटरेस्टिंग और मजेदार वीडियो लेके आप लोगों के साथ आ जाऊं। तो स्टार्ट करते हैं आज का वीडियो विदाउट फर्दर डिले, लेट्स गेट इनटू द वीडियो। टन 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 बलम भाई बलम भाई, तो स्टार्ट करते हैं। 1 2 3 गो। कान तोड़ दिया यार मैंने, वॉल्यूम बहुत हाई किया। ओके ओके ओके, सत श्री अकाल जी सारयां नूं। अक्षरा फिल्म दे शो ऑफ स्क्रीन 'ते तुहाडा स्वागत है। तो पहले ही शो 'च साडे नाल ओह इंसान जिन्हां दा नाम डॉलर वांगू चलदा है ते जिन्हां दा मुकाबला किते वी नहीं। ਸਤਿ ਸ਼੍ਰੀ ਅਕਾਲ ਸਿੱਧੂ ਭਾਈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਦੱਸੋ ਪਰਥ ਦੇ ਵਿੱਚ ਆ ਕੇ ਤੁਹਾਨੂੰ ਆਸਟ੍ਰੇਲੀਆ ਦਾ ਟੂਰ ਸਾਰਾ ਕਰਕੇ ਕਿੱਦਾਂ ਦਾ ਫੀਲ ਹੋ ਰਿਹਾ ਜੀ? ਪਰਥ ਤਾਂ ਮੈਂ ਬਾਈ ਨਾਲ ਪਹਿਲਾਂ ਵੀ ਗੱਲ ਕਰੀ ਜਾਂਦਾ ਸੀਗਾ ਵੀ ਪਰਥ ਮੇਰੀ ਫੇਵਰਟ ਪਲੇਸ ਆ ਜੀ ਸਾਰੇ ਆਸਟ੍ਰੇਲੀਆ 'ਚ। ਅਤੇ ਕਿਉਂਕਿ ਇੱਥੇ ਸ਼ਾਂਤੀ ਬਾਹਲੀ ਆ ਅਤੇ ਬਾਕੀ ਕੱਲ੍ਹ ਸ਼ੋਅ ਵੀ ਬਹੁਤ ਤੁਸੀਂ ਦੇਖੇ ਤੇ ਸਾਰੇ ਆਏ ਸੀਗੇ ਅਤੇ ਬਹੁਤ ਕੈਂਟ ਸੀਗੇ ਹੈਨਾ ਅਤੇ ਪੂਰਾ ਬਸ ਆਏ ਕੋਈ ਕਰੀ ਜਾਂਦੇ ਬ੍ਰੋ ਵਧੀਆ ਸੀਗਾ ਮੇਰਾ ਇੱਥੇ ਦਿਲ ਲੱਗਦਾ ਵੱਧ ਜ਼ਿਆਦਾ ਆ ਗਿਆ ਹੈਨਾ। थोड़ी गर्मी पसंद है। ਫੈਮਿਲੀ 'ਚ ਮੰਮੀ ਪਾਪਾ ਹੀ ਬਸ। ਅਤੇ ਭਾਅ ਜੀ ਤੁਸੀਂ ਆਪਣਾ ਪਿੱਛੇ ਜੋ ਤੁਸੀਂ ਆਪਣਾ ਇੰਡੀਆ ਵੀ ਕਿਹੜਾ ਮਾਰ ਕੇ ਆਏ ਜੇ, ਹਾਂਜੀ ਹਾਂਜੀ, ਆਪਣਾ ਤੁਹਾਡਾ ਇਕੱਠ ਹੋਇਆ ਸਾਰਿਆਂ ਨੇ ਵੇਖਿਆ। ਹਾਂਜੀ ਹਾਂਜੀ। ਅਤੇ ਭਾਅ ਜੀ ਇੰਨੇ ਵੱਡੇ ਇਕੱਠ 'ਚ ਮਤਲਬ ਜਿਸ ਤਰ੍ਹਾਂ ਇੰਨੇ ਲੋਕ ਤੁਹਾਨੂੰ ਮਿਲਣਾ ਹੈ, ਜਿੱਦਾਂ ਵੀ ਇਨਸਾਨ ਸੀਗੇ ਜਿਹੜਾ ਤੁਹਾਨੂੰ ਪਹਿਲਾਂ ਪਸੰਦ ਨਹੀਂ ਕਰਦਾ ਤੇ ਉਹ ਵੀ ਤੁਹਾਨੂੰ ਮਿਲਣਾ ਆਇਆ, ਤੁਹਾਨੂੰ ਯਾਦ ਹੋਵੇ ਕਦੀ ਮੁੰਡੇ ਨੇ ਵਿਗੜ ਜਾਣਾ ਜਾਂ ਤੁਹਾਨੂੰ ਮੁੰਡੇ ਨੇ ਵਿਗੜਨਾ ਕਹਿੰਦੇ ਨੇ ਯਾਰ ਇਹਦਾ। ਹਾਂ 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 ਹਾਂ, ਆਲਮੋਸਟ ਸਾਰੇ ਆਏ ਸੀਗੇ ਉਹਦੇ ਮਤਲਬ ਉਹਦੇ ਮੂੰਹ ਤੇ ਕਿਦਾਂ ਦਾ ਫਿਰ ਅੱਖਾਂ ਚੱਖਾਂ ਪਈਆਂ ਹੁੰਦੀਆਂ ਕਿ ਕਿਦਾਂ ਲੱਗਾ ਉਹਨੂੰ ਦਈ ਓਏ। ਇਹ ਆਪਣਾ ਤਾਂ ਸਾਰਿਆਂ ਲਈ ਪੁਆਇੰਟ ਹੋ ਗਿਆ। ਮੈਂ ਇੱਕੋ ਹੀ ਗੱਲ ਨਾ ਜੀ, ਜੇ ਮੈਂ ਉਹ ਉਹਨਾਂ ਬੰਦਿਆਂ ਦਾ ਆਪਣੀ ਸਕਸੈਸ 'ਚ ਸਭ ਤੋਂ ਜ਼ਿਆਦਾ ਹੱਥ ਹੁੰਦਾ, ਜਿਹੜੇ ਤੁਹਾਨੂੰ ਕਦੇ ਕਹਿ ਦਿੰਦੇ ਵੀ ਤੂੰ ਕੁਛ ਕਰ ਨਹੀਂ ਸਕਦਾ, ਸਭ ਤੋਂ ਤਕੜੇ ਟੀਚਰ ਤੁਹਾਡੇ ਉਹੀ ਹੁੰਦੇ ਨੇ। ਆਪਾਂ ਨੂੰ ਤਾਂ ਬਹੁਤ ਖੁਸ਼ੀ ਹੋਈ ਵੀ ਚੱਲ
ਜਦੋਂ ਉਹ ਇਹ ਕਹਿ ਰਹੇ ਸੀਗੇ ਵੀ ਵਧੀਆ ਨਹੀਂ ਹਨਾ ਤੇ ਅੱਜ ਉਹ ਖੁਦ ਮਿਲਣ ਆਏ ਨੇ ਵੀ ਫੋਟੋ ਕਰਾ ਲਾ ਸਾਡੇ ਨਾਲ ਉਹ ਵਧੀਆ ਲੱਗ ਰਿਹਾ ਵਧੀਆ ਲੱਗਦਾ ਜੀ ਆਪਾਂ ਵੀ ਫੁੱਲ ਪਿਆਰ ਨਾਲ ਮਿਲੇ ਕੋਈ ਇਹ ਨਹੀਂ ਵੀ ਕੋਈ ਡਿਸਰਿਸਪੈਕਟ ਕਿਸੇ ਲਈ ਵੀ ਤੂੰ ਉਦਣ ਐਂ ਕਹਿਣਾ ਸੀਗਾ ਤੇ ਅੱਜ ਹੈ ਫੁੱਲ ਪਿਆਰ ਨਾਲ ਮਿਲੇ ਵੀ ਅਗਲੇ ਨੂੰ ਵੀ ਇਹ ਲੱਗਿਆ ਵੀ ਚੱਲ ਜੇ ਮੋਦੀ ਇਹਨੂੰ ਗਾਲਾਂ ਕੱਢੀਆਂ ਸੀ ਚਾਰ ਪਰ ਇਹ ਫਿਰ ਵੀ ਪਿਆਰ ਨਾਲ ਮਿਲ ਰਿਹਾ ਹਨਾ ਬਹੁਤ ਵਧੀਆ ਲੱਗਿਆ ਅਗਲੇ ਨੂੰ ਵੀ ਵਧੀਆ ਲੱਗਿਆ ਮੈਨੂੰ ਵੀ ਬਹੁਤ ਵਧੀਆ ਲੱਗਿਆ ਬਿਲਕੁਲ ਪਹਿਲਾਂ ਦੱਸ ਦਿੱਤੀ ਕਿ ਭਾਈ ਦਾ ਨੇਚਰ ਬਹੁਤ ਹੀ ਵਧੀਆ ਸੀ ਭਾਈ ਨੂੰ ਹੁਣੇ ਇੰਟਰਵਿਊ ਲਈ ਪੁੱਛਿਆ ਤੇ ਭਾਈ ਨੇ ਲਾਈਕ ਇੱਕਦਮ ਹਾਂ ਕਰਤੀ ਵੀ ਕੋਈ ਚੱਕਰ ਨਹੀਂ ਜਿੱਦਾਂ ਦਾ ਕੁਐਸਚਨ ਮਰਜ਼ੀ ਆਉਂਦਾ ਨਹੀਂ ਨਹੀਂ ਮੇਰੇ ਕੋਈ ਕੋਈ ਇਸ਼ੂ ਨਹੀਂ ਕਿਉਂਕਿ ਬਹੁਤ ਸਟਾਰ ਇਹਨਾਂ ਦੇ ਘੱਟ ਮਿਲਦੇ ਨਹੀਂ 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 ਤੇ ਭਾਈ ਜਿੱਦਾਂ ਹੁਣ ਆਪਾਂ ਸਾਰੇ ਬਾਹਰ ਆ ਗਏ ਲਾਈਕ ਫੋਰਨ ਆ ਗਏ ਹਾਂ ਤੁਸੀਂ ਵੀ ਕਲਾਕਾਰੀ 'ਚ ਬਹੁਤ ਜ਼ਿਆਦਾ ਬਿਜ਼ੀ ਹੋ ਘਰੇ ਕਿੰਨਾ ਕੁ ਕਮਿਊਨੀਕੇਸ਼ਨ ਚੱਲਦਾ ਕਿੰਨੇ ਘਰੀ ਹਫ਼ਤੇ 'ਚ ਫੋਨ ਘਰੇ ਤਾਂ ਜੀ ਬਹੁਤ ਔਖਾ ਜੀ ਘਰੇ ਤਾਂ ਵੀ ਬਸ ਫੋਨ ਬੰਦਾ ਹੁਣ ਘਰਦੇ ਵੀ ਉਹ ਨਹੀਂ ਕਰਦੇ ਹੁੰਦੇ ਵੀ ਉਹ ਪਤਾ ਨਹੀਂ ਕਿੱਥੇ ਬੈਠਾ ਉਹ ਕੀ ਕਰੀ ਜਾਂਦਾ ਹੋਊਗਾ ਤੇ ਵੀ ਆਪ ਹੀ ਮੈਂ ਕਰ ਲੈਂਦਾ ਉਹਨਾਂ ਫੋਨ ਵੀ ਦੋ ਤਿੰਨ ਦਿਨਾਂ ਬਾਅਦ ਜਦੋਂ ਫਿਰ ਚਾਰ ਕੁ ਦਿਨਾਂ ਬਾਅਦ ਫੋਨ ਆਉਂਦਾ ਫਿਰ ਇੱਕ ਛੋਟਾ ਜਿਹਾ ਮੈਸੇਜ ਆਉਂਦਾ ਹੁੰਦਾ ਵੀ ਭਾਈ ਯਾਦ ਕਰ ਲਿਆ ਕਰ ਅੱਗੇ ਪਿੱਛੇ ਵੀ ਹੈਗੇ ਨੇ ਇੱਦਾਂ ਕਹਿੰਦੇ ਹੋਣਗੇ ਆ ਗਈ ਯਾਦ ਹੈ ਨਹੀਂ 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 ਇਹ ਨਹੀਂ ਬਸ ਮਿੱਠਾ ਜਿਹਾ ਮੈਸੇਜ ਛੱਡਣਾ ਹੁੰਦਾ ਉਹਨਾਂ ਨੇ ਵੀ ਭਾਈ ਅੱਗੇ ਪਿੱਛੇ ਵੀ ਹੈਗੇ ਨੇ ਯਾਦ ਕਰ ਲਿਆ ਕਰ ਵੀ ਅਸੀਂ ਵੀ ਹੈਗੇ ਹਾਂ ਫਿਰ ਮੈਂ ਨਾ ਮੈਂ ਵੀ ਲਾ ਲੈਂਦਾ ਹੁੰਦਾ ਜੀ ਫੋਨ ਫਿਰ ਨਾ ਦੇ ਫਿਰ ਬੰਦਾ ਕੀ ਕਰੇ ਓਕੇ ਉਹ ਫਿਰ ਮਾਪੇ ਤਾਂ ਮਾਪੇ ਹੀ ਹੁੰਦਾ ਜਦੋਂ ਫੋਨ ਕਰ ਲੈਣ ਫਿਰ ਉਹ ਜਿਹੜੇ ਠੀਕ ਹੈ ਜੀ ਓਕੇ ਕੋਈ ਭਾਈ ਸਾਡਾ ਸਾਰਿਆਂ ਦਾ ਮਤਲਬ ਮੇਨ ਕੁਐਸਚਨ ਇਹੀ ਮਤਲਬ ਜਿਹੜੇ ਵੀ ਬੰਦੇ ਕੋਲ ਜਾਂਦੇ ਪੁੱਛਦਾ ਕਿ ਭਾਈ ਤੋਂ ਜਿਹੜੇ ਇਹ ਅਸਲ ਦੇ ਵਿੱਚ ਆਡੀਅੰਸ ਦਾ ਕੁਐਸਚਨ ਹੈ ਕਿ ਜਿਹੜੇ ਆਹ ਵਰਡਸ ਨੇ ਜਿੱਦਾਂ ਲਾਈਕ ਬਲੈਕ ਲਿਸਟਡ ਕਾਰਾਂ ਬੋਡੀ ਦਾ ਰੋਸ਼ਨਦਾਨ ਤੇ ਤਾਲੀਬਾਨੀ ਵਿਚਾਰ ਇਹ ਮਤਲਬ ਕਿੱਥੋਂ ਸ਼ੁਰੂ ਤੋਂ ਪਿੰਡ 'ਚੋਂ ਹੀ ਜਾਂ ਫਿਰ ਪੀਰਕਾਰੀ ਕਰਕੇ ਲਿਆਉਣੇ ਪੈਂਦੇ ਨੇ ਕੋਈ ਤੁਹਾਨੂੰ ਪਿੱਛੋਂ ਕੋਈ ਬੰਦਾ ਲਾਈਕ ਸ਼ੁਰੂ ਤੋਂ ਹੀ ਤੁਹਾਨੂੰ ਦਿਮਾਗ 'ਚ ਆ ਕੇ ਇਹ ਬਣਾਉਂਦੇ ਜੇ ਹਾਂਜੀ ਇੱਕ ਗੱਲ ਹੁੰਦੀ ਹੈ ਵੀ ਮੇਰੇ ਅਕੋਰਡਿੰਗ ਵੀ ਜਿਹੜਾ ਬੰਦਾ ਸੱਥਾਂ 'ਚ ਬੈਠਦਾ ਉੱਠਦਾ ਹੈ ਨਾ ਸੱਥਾਂ ਮੀਨਜ਼ ਵੀ ਪਿੰਡ 'ਚ ਬਹਿੰਦਾ ਉੱਠਦਾ ਹੈ ਨਾ ਜਿੱਥੇ ਚਾਰ ਸਿਆਣੇ ਬਹਿੰਦੇ ਨੇ ਚਾਰ ਅਮਲੀ ਬਹਿੰਦੇ ਨੇ ਹੈ ਨਾ ਵੀ ਜਿਹੜਾ ਇਹੋ ਜਿਹੀਆਂ ਚੀਜ਼ਾਂ 'ਚੋਂ ਨਿਕਲਦਾ ਜਿੱਥੇ ਵੀ ਯਾਨੀ ਕਿ ਹਰੇਕ ਮੈਂ ਕਹਿੰਦਾ ਵੀ ਜਨਰੇਸ਼ਨ ਦਾ ਹਰੇਕ ਏਜ ਦਾ ਵੀ ਬੰਦਾ ਬੈਠਦਾ ਹੈ ਨਾ ਜਿਹੜਾ ਬੰਦਾ ਉੱਥੋਂ ਨਿਕਲਦਾ ਮੈਨੂੰ ਲੱਗਦਾ ਉਹਦੇ ਉਹਨੂੰ ਪਿੰਡ ਦੀ ਸੱਥ 'ਚੋਂ ਜਿਹੜਾ ਨਿਕਲ ਗਿਆ ਉਹਨੂੰ ਵੋਕੈਬਲਰੀ ਦੀ ਲੋੜ ਨਹੀਂ ਪੈਂਦੀ ਜੀ ਮੈਨੂੰ ਲੱਗਦਾ ਹੈ ਨਾ ਬਾਕੀ ਪਿੰਡ ਵਾਲੇ ਤਾਂ ਵੋਕੈਬ ਮੇਰੇ ਕੋਲ ਪਹਿਲਾਂ ਹੀ ਸੀਗੀ ਬਾਕੀ ਜਿਹੜਾ ਮਾੜਾ ਮੋਟਾ ਇੰਗਲਿਸ਼ ਟੱਚ ਆ ਗਿਆ ਇਹ ਥੋੜ੍ਹਾ ਜਿਹਾ ਵੀ ਜਦੋਂ ਆਪਾਂ ਇਨਵਾਇਰਮੈਂਟ ਕੋਈ ਨਾ ਕੋਈ ਰਹਿਣ ਦੀ ਜਗ੍ਹਾ ਬਦਲਦੇ ਆ ਨਾ ਜਿਵੇਂ ਹੁਣ ਕੈਨੇਡਾ ਆ ਗਿਆ ਇੰਡੀਆ ਤੋਂ ਬਹੁਤ ਫਰਕ ਪੈ ਜਾਂਦਾ ਅਤੇ ਆਪਾਂ ਸਭ ਤੋਂ ਜ਼ਿਆਦਾ ਵੋਕੈਬ 'ਤੇ ਯਾਨੀ ਕਿ ਜਿਹੜਾ ਇਫੈਕਟ ਪੈਂਦਾ ਉਹ ਪੈਂਦਾ ਹੈਗਾ ਸੁਣਨ ਦਾ ਆਪਾਂ ਸੁਣਦੇ ਕੀ ਹਾਂ ਕੀ ਭਾਅ ਜੀ ਤੁਸੀਂ ਵਰਡ ਫਿੱਟ ਕਰਦੇ ਜੇ ਲਾਈਕ ਕਿੱਦਾਂ ਫਿੱਟ ਕਰਦੇ ਯਾਰ ਇਹ ਤਾਂ ਹੀ ਪਰਮਾਤਮਾ ਹੀ ਜਾਣਦਾ ਹੈ ਨਾ ਹਾਂ ਜੀ ਹਾਂਜੀ ਮਜ਼ਾ ਆ ਜਾਂਦਾ ਸੁਣ ਕੇ ਤੁਹਾਡੇ ਜਦੋਂ ਲਾਈਕ ਜਿਹੜੇ ਮੈਂ ਵਰਡਸ ਦੀ ਗੱਲ ਕਰ ਹਾਂਜੀ ਹਾਂਜੀ ਜਦੋਂ ਤੁਹਾਨੂੰ ਲਾਈਕ ਤੁਹਾਡੀ ਫੋਟੋ ਦੇ ਕਮੈਂਟ ਆਉਂਦੇ ਤੁਸੀਂ ਸਾਰੇ ਪੜ੍ਹਦੇ ਹੋ ਤੁਹਾਨੂੰ ਜਦੋਂ ਕੋਈ ਅੱਧਾ ਕਹਿੰਦਾ ਕਿ ਤੁਸੀਂ ਯੂਥ ਨੂੰ ਖਰਾਬ ਕਰ ਰਹੇ ਹੋ ਤੇ ਤੁਹਾਡੇ ਦਿਮਾਗ 'ਚ ਮਤਲਬ ਕੀ ਚੱਲਦਾ ਕੀ ਰਿਐਕਸ਼ਨ ਹੁੰਦਾ ਤੁਹਾਡਾ ਪਹਿਲਾਂ ਜਾਂ ਇੱਦਾਂ ਦਾ ਕੁਛ ਦੇਖੋ ਜੀ ਮੈਂ ਜਿੰਨਾ ਕੁ ਮੈਨੂੰ ਆਪਾਂ ਨੂੰ ਬੜਾ ਗਿਆਨ ਤਾਂ ਹੈ ਨਹੀਂ ਹਾਂਜੀ ਹਾਂਜੀ ਵੀ ਮੈਂ ਇੱਕ ਕੋਈ ਵੀ ਚੀਜ਼ ਪਾ ਲਈ ਹੈ ਨਾ ਵੀ ਮੰਨ ਲਓ ਮੈਂ ਕੋਈ ਬਹੁਤ ਵਧੀਆ ਕੋਈ ਚੰਗੀ ਫੋਟੋ ਪਾਤੀ ਜਾਣਾ ਵੀ ਕੁਛ ਚੰਗਾ ਲਿਖ ਕੇ ਪਾਤਾ ਹਾਂਜੀ ਹਾਂਜੀ ਵੀ ਜਿਹਦੇ 'ਚ 0% ਬੁਰਾਈ ਹੈ ਹਨਾ ਤੇ ਉਹਦੇ 'ਚ ਯਾਨੀ ਕਿ ਜੇ ਤੁਸੀਂ 1000 ਕਮੈਂਟ ਤੁਹਾਡੇ ਕੋਲ ਆਇਆ ਜੀ ਉਹਦੇ 'ਚੋਂ ਘੱਟੋ ਘੱਟ 2-3 ਤਾਂ ਇਹੋ ਜਿਹੇ ਹੋਣਗੇ ਵੀ ਜਿਹਨਾਂ ਦਾ ਕੰਮ ਹੀ ਗਾਲ ਕੱਢਣਾ ਵੀ ਹਟ ਪਿੱਛੇੜਾ ਵੀ ਜੇ ਹੁਣ ਮੈਂ ਇੱਥੇ ਹੁਣ ਮੈਂ ਕੈਮਰੇ 'ਤੇ ਕਹਿ ਨਹੀਂ ਸਕਦਾ ਵੀ ਇਹੋ ਜਿਹਾ ਵਰਡ ਕੋਈ ਨਾ ਕੋਈ ਆਉਂਦਾ ਹੁੰਦਾ ਮੈਂ ਹੱਸ ਕੇ ਟਾਲ ਦਿੰਦਾ ਹੁੰਦਾ ਵੀ ਚੱਲ ਇੰਨੀ ਯਾਨੀ ਕਿ ਕਹਿੰਦੇ ਹੁੰਦੇ ਤਾਰੀਫ ਦੇ ਵਿੱਚ ਇੱਕ ਨਜ਼ਰ ਵੱਟੂ ਆ ਗਿਆ ਨਾ ਆਪਾਂ ਕਹਿੰਦੇ ਵੀ ਬਹੁਤ ਵਧੀਆ ਕੀਤਾ ਵੀਰੇ ਤੂੰ ਇੱਕ ਗਾਲ ਕੱਢ ਕੇ ਵੀ ਚੱਲ ਵਧੀਆ ਨਜ਼ਰ ਨਹੀਂ ਲੱਗੂ ਜਿਹੜਾ ਹਾਂ ਉਹ ਯਾਰ ਬਾਈ ਮੈਂ ਤਾਂ ਦੇਖੋ ਆਪਾਂ ਤਾਂ ਵੀ ਮੈਂ ਤਾਂ ਕਹਿੰਦਾ ਵੀ ਆਪਾਂ ਤਾਂ 0 ਆ ਨਾ ਜੇ ਲੋਕ ਬਾਬੇ ਨਾਨਕ ਨੂੰ ਨਿੰਦ ਸਕਦੇ ਨੇ ਤਾਂ ਉਹ ਕਿਸੇ ਨੂੰ ਰੱਬ ਨੂੰ ਨਿੰਦ ਸਕਦੇ ਨੇ ਤਾਂ ਆਪਾਂ ਤਾਂ ਪਤਾ ਇਹ ਵੀ ਆਪਾਂ ਤਾਂ ਕੁਛ ਵੀ ਨਹੀਂ ਹੈ ਨਾ ਆਪਾਂ ਤਾਂ ਹੈ ਹੀ ਪਾਪੀਆਂ ਦੇ ਪਾਪੀ ਹੈ ਨਾ ਭਾਈ ਜਿਸ ਤਰ੍ਹਾਂ ਤੁਹਾਨੂੰ ਗੱਲ ਜਿਸ ਤਰ੍ਹਾਂ ਤੁਹਾਡੇ ਕਾਫੀ ਗਾਣੇ ਲੀਕ ਹੋਏ ਆ ਹਾਂਜੀ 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 ਸਟਾਰਟ ਸੀਗੇ ਕਾਫੀ ਗਾਣੇ ਆਲਮੋਸਟ 16-17 ਗਾਣੇ ਲੀਕ ਹੋਏ ਜੀ 16-17 ਮੈਨੂੰ ਮੈਂ ਗਿਣਤੀ 'ਚ ਨਹੀਂ ਹੈਗੇ ਗਾਣੇ ਮੈਂ ਰਿਲੀਜ਼ ਵਾਲੇ ਗਿਣਤੀ ਕਰਕੇ ਦੱਸ ਸਕਦਾ ਵੀ ਕਿਹੜੇ ਕਿਹੜੇ ਰਿਲੀਜ਼ ਹੋਏ ਬਾਕੀ ਤਾਂ ਲੀਕ ਹੀ ਹੋਏ ਬਿਲਕੁਲ ਸਹੀ ਜਿਹਨੇ ਲੀਕ ਕਰਨੇ ਉਹਨਾਂ ਦੇ ਗਿਣਤੀ ਕਰਕੇ ਨਹੀਂ ਜਦੋਂ ਲੀਕ ਹੋਇਆ ਉਹਦਾ ਕੋਈ ਇਫੈਕਟ ਪਿਆ ਬੈਡ ਇਫੈਕਟ ਤੁਹਾਡੇ ਬਾਈ ਮੈਨੂੰ ਜਦੋਂ ਕਹਿਣਾ ਤਾਂ ਜਦੋਂ ਲੀਕ ਹੋਏ ਉਹ ਤਾਂ ਮੈਨੂੰ ਐਂ ਲੱਗਿਆ ਵੀ ਸਾਲੇ ਬਾਹਰ ਲੀਕ ਹੋ ਗਿਆ ਨਾ ਪਰ ਮੈਨੂੰ ਇਹ ਸੀ ਮਾ ਵਾਧੂ ਪਿਆ ਵੀ ਕੋਈ ਇਸ਼ੂ ਨਹੀਂ ਹੈਗਾ ਵੀ ਜੇ ਉਹ ਵੀ ਗਏ ਓਕੇ ਹੁਣ ਫਿਰ ਕਰ ਕੀ ਸਕਦੇ ਨਾ ਹੈ ਨਾ ਵੀ ਐਂ ਆ ਵੀ ਵਾਧੂ ਗਾਣੇ ਪਏ ਮੈਨੂੰ ਉਦੋਂ ਇਹ ਸੀਗਾ ਵੀ ਚੱਲ ਬਹੁਤ ਪਏ ਆ ਗਾਣੇ ਪਰ ਇਹ ਜਦੋਂ ਕੋਈ ਵਧੀਆ ਗਾਣਾ ਵੀ ਜਾਂਦਾ ਜਿਹੜਾ ਮੇਰਾ ਫੇਵਰਟ ਜਾਂਦਾ ਸੀ ਉਦੋਂ ਮੈਨੂੰ ਦੁੱਖ ਜਿਹਾ ਵੀ ਹੁੰਦਾ ਸੀ ਵੀ ਯਾਰ ਆਹ ਨਹੀਂ ਸੀ ਜਾਣਾ ਚਾਹੀਦਾ ਵੀ ਆਹ ਕਰਦਾ ਸੀ ਰੁੱਕੇ ਤੁਸੀਂ ਕਿਸੇ ਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਾਲ ਕੀਤਾ ਕਿ ਮਤਲਬ ਇਹ ਕੀ ਚੱਕਰ ਬਣਿਆ ਉਹ ਬਾਈ ਬਥੇਰੇ ਨਾਲ ਲੜਿਆ ਮੈਂ ਸੌਂ ਲੱਗੇ ਪਿਆ 2-3 ਵਜਦਾ ਹੁਣ ਕਈ ਵਾਰੀ ਤਾਂ ਹੁਣ ਨਾ ਤਾਂ ਉਦੋਂ ਆਪਾਂ ਕਲਾਕਾਰ ਸੀ ਮੈਂ ਤਾਂ 2-3 ਨੂੰ ਫੋਨ ਲਾ ਕੇ ਸਿੱਧਮ ਸਿੱਧਾ ਵੀ ਹੋਇਆ ਵੀ ਹੈ ਨਾ ਵੀ ਬਾਈ ਕੀ ਗੱਲ ਆ ਵੀ ਭਰਾ ਤੁਹਾਡਾ ਮਾੜਾ ਕੀਤਾ ਮੈਂ ਕੁਛ ਉਹ ਤੁਹਾਨੂੰ ਪਤਾ ਹੀ ਫਿਰ ਜ਼ਿੰਮੇਵਾਰੀ ਕਿ
है ना भाई। मैं तो कहना भी मैं पहला पिटदा हुंदा सी भी गाने लीक हो गए क्यों भी करते पिटिया तो मैं चल पहला भी नहीं सी भी दुख हुंदा थोड़ा बहुत पर मैं एक ही कहना हुंदा भी गेम प्लैन सब तो वड्डी चीज़ आ वो परमात्मा ने गेम प्लैन ही इस हिसाब का किया भी तेरे इन्ने निकलने ने तो एकदम हाइप होनी है ना भी एकदम इंडस्ट्री यानी कि ब्लॉक होने वाला काम से भी कट्ठे 10-12 गाने बजे हुण किसी इंडस्ट्री तो खत्म ही हो गया हो सारा कुछ है ना भी वो हिस्सा से हुण मैं जो वो चीज़ा पिछे जाके सोचदा भी है ना वो क्यों हुई सी ते जे वो ना होंदिया तो शायद अज ना होंदा है ना भी हरेक थोड़े माड़े जा थोड़े ना जो माड़ी चीज़ होंदी है चंगी चीज़ होंदी है वो थोड़ा कितना कितने थोड़े फ्यूचर ना इंटरकनेक्टेड होंदी है हाँ जुड़ती है जी जुड़ती है ਕਿਹੜੇ ਫੀਲਡ 'ਚ ਜਾਣਾ ਜਿੱਦਾਂ ਮੈਨੂੰ ਪਤਾ ਨਹੀਂ ਮੈਂ ਇੰਜੀਨੀਅਰਿੰਗ ਕਰਨੀ ਮੈਂ ਟਰੱਕ ਚਲਾਉਣਾ ਤੁਹਾਨੂੰ ਕਦੋਂ ਪਤਾ ਲੱਗਾ ਕਿ ਮੇਰਾ ਇਹੀ ਫੀਲਡ ਹੈ ਬਸ ਇੱਧਰ ਮੈਂ ਹੁਣ ਧਿਆਨ ਦੇਣਾ ਬਸ ਬਾਈ ਸੌਂ ਲੱਗੇ ਵੀਰੇ ਮੇਰਾ ਵੀ ਕੁਛ ਨਹੀਂ ਸੀਗਾ ਨਾ ਮੈਂ ਜੇ ਕੋਈ ਇੱਦਾਂ ਦਾ ਕੁਛ ਹੁੰਦਾ ਵੀ ਪਤਾ ਪਹਿਲਾਂ ਪਿੰਡਾਂ ਤਾਂ ਮੈਂ ਇੰਡੀਆ ਤੋਂ ਆਇਆ ਸੀ ਵੀ ਮੈਂ ਯਾਰ ਮੈਂ ਜਾਣਾ ਨਹੀਂ ਸੀ ਐਕਚੁਲੀ ਮੈਂ ਆਉਣਾ ਨਹੀਂ ਸੀ ਕੈਨੇਡਾ ਜਮੀ ਨਹੀਂ ਸੀ ਮੇਰਾ ਇਰਾਦਾ ਹੈ ਨਾ ਕਿਉਂਕਿ ਮੈਂ ਮੈਨੂੰ ਵੀ ਮੈਨੂੰ ਔਖਾ ਲੱਗਦਾ ਸੀ ਵੀ ਯਾਰ ਮੈਂ ਕਿੱਥੇ ਜਾਊਂਗਾ ਹੈ ਨਾ ਉੱਥੇ ਅਤੇ ਵੀ ਪਰ ਮੈਂ ਫਿਰ ਵੀ ਇੱਕ ਮੈਂ ਸ਼ੁਰੂ ਤੋਂ ਇੰਨੀ ਕੁ ਮੇਰਾ ਹੀ ਰਿਹਾ ਵੀ ਮੈਂ ਕਦੇ ਘਰਦਿਆਂ ਦੀ ਗੱਲ ਨਹੀਂ ਟਾਲੀ ਅੱਜ ਤੱਕ ਕਦੇ ਵੀ ਨਹੀਂ ਟਾਲੀ ਹੁਣ ਤੋਂ ਲੈ ਕੇ ਯਾਨੀ ਕਿ ਇਸ ਗੱਲ ਦੇ ਮਾਂ ਪਿਓ ਹੋਰ ਭਲਾ ਨਹੀਂ ਕਿਸੇ ਚੀਜ਼ 'ਤੇ ਮੇਰੇ 'ਤੇ ਪ੍ਰਾਊਡ ਕਰਨ ਚਾਹੇ ਨਾ ਕਰਨ ਜਿੰਨਾ ਹੀ ਜਿਹੜੀ ਚੀਜ਼ ਘਰਦਿਆਂ ਨੇ ਕਹਿਤੀ ਮੈਂ ਕਦੇ ਜਵਾਬ ਨਹੀਂ ਦਿੱਤਾ ਭਲਾ ਨਹੀਂ ਮੈਂ ਔਖਾ ਹੋ ਕੇ ਕਰਾਂ ਸੌਖਾ ਹੋ ਕੇ ਕਰਾਂ ਹਾਂ ਸਿਆਣੇ ਲਾ ਲਓ ਜੀ ਸਿਆਣਾ ਲਾ ਲਓ ਛਿੱਤਰਾਂ ਦਾ ਡਰ ਲਾ ਲਓ ਕੁਛ ਵੀ ਕਹਿ ਸਕਦੇ ਹਾਂ ਆਪਾਂ ਵੀ ਹਰੇਕ ਚੀਜ਼ ਮਾਂ ਪਿਓ ਦੀ ਕਿਉਂਕਿ ਮੇਰੇ ਮਾਪਿਆਂ ਨੇ ਵੀ ਅਸੀਂ ਬਹੁਤ ਯਾਨੀ ਕਿ ਜ਼ੀਰੋ ਤੋਂ ਉੱਠੇ ਹੋਏ ਲੋਕ ਆਉਣਾ ਜੀ ਅਤੇ ਉਹਨਾਂ ਨੇ ਜਿੰਨਾ ਕੁ ਮੇਰੇ ਖਾਤਰ ਕੀਤਾ ਅਤੇ ਜੇ ਹੁਣ ਮੇਰਾ ਟਾਈਮ ਆਇਆ ਤਾਂ ਵੀ ਮੈਂ ਨਹੀਂ ਇਹ ਨਹੀਂ ਚਾਹੁੰਦਾ ਵੀ ਮੈਂ ਆਪਣੀਆਂ ਲੱਤਾਂ ਜੀਆਂ ਖਿੱਚਾਂ ਨਾ ਵੀ ਨਾ ਨਾ ਵੀ ਮੈਂ ਤਾਂ ਕਰਨੀ ਹੋਣਾ ਮੈਂ ਥੋੜ੍ਹੀ ਕਰਨਾ ਹੋਣਾ ਜਦੋਂ ਮਾਂ ਪਿਓ ਨੇ ਜੀ ਇੰਨਾ ਕੁਛ ਹੁੰਦੇ ਨਾ ਹੁੰਦੇ ਉਹ ਇੰਨਾ ਕੁਛ ਮੇਰੇ ਲਈ ਕਰਤਾ ਤਾਂ ਮੈਂ ਤਾਂ ਛੋਟੀ ਚੀਜ਼ ਸੀ ਨਾ ਵੱਧੋ ਵੱਧ ਕਹਿੰਦਾ ਤਾਂ ਮੇਰੇ ਚੰਗੇ ਵਾਸਤੇ ਸੀ ਜਿਹੜਾ ਪਰ ਫਿਰ ਵੀ ਮੈਂ ਆ ਗਿਆ ਪਰ ਮੈਨੂੰ ਗਿਆਨ ਨਹੀਂ ਸੀ ਮੈਂ ਗਾਣੇ ਲਿਖਦਾ ਗਾਉਂਦਾ ਬਣਾਉਂਦਾ ਆਪਣੇ ਸ਼ੌਂਕ ਕਰਕੇ ਸੀ ਗਾਣੇ ਅਤੇ ਉਹੋ ਹੀ ਸ਼ੌਂਕ ਕਰਕੇ ਅੱਜ ਇੰਨਾ ਕੁਛ ਹੋਇਆ ਨਾ ਅਤੇ ਮੈਂ ਜਿੰਨੇ ਵੀ ਗਾਣੇ ਪਹਿਲਾਂ ਬਣਾਏ ਸੀਗੇ ਉਹ ਸਾਰੇ ਡੰਮੀਆਂ ਹੀ ਸੀਗੀਆਂ ਤੁਸੀਂ ਦੇਖਿਓ ਹੁਣ ਮੈਂ ਗਾਣਾ ਬੁਲਾ ਇੱਕ ਗਾਣੇ 'ਚ ਇੱਕ ਦਿਨ 'ਚ ਮੈਂ ਦੋ ਦੋ ਤਿੰਨ ਤਿੰਨ ਗਾਣੇ ਬਣਾ ਦਿੰਦਾ ਸੀ ਮੇਰਾ ਇੰਡੀਆ ਜਿਹੜਾ ਰਾਜਾ ਹੁੰਦਾ ਸੀਗਾ ਬੁੱਢਾ ਉਹਦੇ ਨਾਲ ਮੇਰਾ ਲਿੰਕ ਹੁੰਦਾ ਫੋਨ 'ਤੇ ਉਹਨੂੰ ਮੈਂ ਦੱਸ ਜਾਂਦਾ ਵੀ ਐਂ ਮਿਊਜ਼ਿਕ ਕਰ ਐਂ ਮਿਊਜ਼ਿਕ ਕਰ ਅਤੇ ਇੱਥੋਂ ਮੈਂ ਜਦੋਂ ਫਿਰ ਮੈਂ ਇੱਕ ਅੱਧਾ ਦਿਨ ਛੁੱਟੀ ਛੁੱਟੀ ਹੁੰਦੀ ਮੈਂ ਸਟੂਡੀਓ ਜਾ ਕੇ ਆਪਦੀ ਆਵਾਜ਼ ਭੇਜ ਦੇਣੀ ਇੰਡੀਆ ਉਹਨੇ ਸਾਰੇ ਐਂ ਡਬ ਕਰੀ ਜਾਣੇ ਗਾਣੇ ਤੁਹਾਨੂੰ ਗੀਤਾਂ ਦੀ ਤੋਪ ਦਿੰਦੇ ਆ ਗੀਤਲੀ ਤੋਪ ਤਾਂ ਇਹ ਜਲ ਭਾਈ ਮੈਂ ਗੱਲ ਪੁੱਛਣੀ ਤੁਸੀਂ ਤਰਾਂ ਜੀ ਕਿ ਤਾਂ ਛਤਰਾ ਦਾ ਕੁੱਟ ਵੀ ਵੀ ਡੈਡੀ ਮੰਮੀ ਨੇ ਭਾਈ ਕੀ ਦੇਣੀ ਪੈਂਦੀ ਜੀ ਕੀ ਦੇਣੀ ਪੈਂਦੀ ਮੈਂ ਪੜਾ ਤਾਂ ਹੁਣ ਮੈਂ ਇਹ ਕਹੀ ਜਾਵਾਂ ਵੀ ਮੈਨੂੰ ਤਾਂ ਜੀ ਕਦੇ ਘਰ ਦਿਨੇ ਹੱਥ ਨਹੀਂ ਚੱਕਿਆ ਜੀ ਆਪਾਂ ਤਾਂ ਪੜਾਈ ਦੋ ਭਾਈ ਕਿ ਸ਼ਰਾਰਤਾਂ ਤੋਂ ਸਾਰੇ ਕਹੇ ਤੋਂ ਜੀ ਪੜਾਈ ਤੋਂ ਵੀ ਪਈ ਸ਼ਰਾਰਤਾਂ ਤੋਂ ਵੀ ਪਈ ਸਾਰਾ ਕੁਛ ਬਈ ਐਵਰੀਥਿੰਗ ਵੀ ਬਹੁਤ ਕੁਛ ਹੋਇਆ ਬਾਈ ਹੁਣ ਕੀ ਦੱਸਾਂ ਬਹੁਤ ਗਲਤੀਆਂ ਕੀਤੀਆਂ ਨਾ ਹੌਲੀ ਹੌਲੀ ਸਿੱਖਦੇ ਗਏ ਸਿੱਖਦੇ ਗਏ ਸਿੱਖਦੇ ਗਏ ਭਾਜੀ ਇੱਕ ਕਹਾਵਤ ਹੈ ਲਾਈਕ ਮਤਲਬ ਟੁੱਟੇ ਦਿਲ ਚੋਂ ਕਲਾਕਾਰ ਹੀ ਨਿਕਲਦੀ ਹਾਂਜੀ ਤੇ ਤੁਹਾਡੇ ਨਾਲ ਹੀ ਕਿਉਂਕਿ ਮੈਂ ਤੁਹਾਡਾ ਇੱਕ ਬਹੁਤ ਪੁਰਾਣਾ ਗੀਤ ਕਾਲਜ ਦਾ ਜਿਹੜਾ ਸੁਣਿਆ ਜਿੱਥੇ ਤੁਸੀਂ ਲਿਖਿਆ ਸੀ ਕਿ ਐਵੇਂ ਨਹੀਂ ਉਹ ਗੀਤ ਬਣਦੇ ਫਟਿਸ਼ ਕੇ ਦਿਖਾਏ ਹੋਏ ਨੇ ਹਾਂ ਇਹ ਤੇ ਗਿਟਾਰ ਦਾ ਜਾਂਦਾ ਪਤਾ ਨਹੀਂ ਹਰੇ ਰੰਗ ਦੀ ਪੱਗ ਬੰਨੀ ਹਾਂ ਹਰੇ ਰੰਗ ਦੀ ਉਦੋਂ ਮੇਰਾ ਸੀਗਾ ਹਾਂ ਐਕਚੁਅਲੀ ਉਦੋਂ ਮੇਰਾ ਸੀਗਾ ਫਾਈਨਲ ਈਅਰ ਇਲੈਕਟ੍ਰੀਕਲ ਬੀਟੈਕ ਦਾ ਹੀ ਹੈ ਨਾ 2016 ਤੇ ਉਦੋਂ ਯਾਰ ਹਰੇਕ ਦੀ ਜ਼ਿੰਦਗੀ 'ਚ ਹੁੰਦਾ ਨਾ ਕਦੇ ਨਾ ਕਦੇ ਵੀ ਕਦੇ ਨਾ ਕਦੇ ਵੀ ਕਿਤੇ ਨਾ ਕਿਤੇ ਬੰਦੇ ਨੂੰ ਇਹ ਲੱਗਦਾ ਹੁੰਦਾ ਵੀ ਯਾਰ ਵੀ ਸ਼ਾਇਦ ਮੇਰੇ ਨਾਲ ਤਾਂ ਹੀ ਹੋ ਗਈ ਵੀ ਸ਼ਾਇਦ ਵੀ ਮੈਂ ਐਂ ਸੀਗਾ ਜਾਂ ਮੇਰੇ ਸੋਰਸ ਨਹੀਂ ਸੀ ਹਰੇਕ ਨਾਲ ਹੁੰਦਾ ਮੇਰੇ ਨਾਲ ਵੀ ਕੋਈ ਨਾ ਕੋਈ ਉਦੋਂ ਘਟਨਾ ਹੋਈ ਹੋਣੀ ਹੋਈ ਸੀਗੀ ਅਤੇ ਵੀ ਮੈਨੂੰ ਇਹ ਲੱਗਿਆ ਵੀ ਯਾਰ ਵੀ ਵੀ ਵਧੀਆ ਚੀਜ਼ ਨਹੀਂ ਹੋਈ ਹੈ ਨਾ ਕੁਛ ਨਾ ਕੁਛ ਦੇਖੋ ਜੀ ਦਰਦ ਤਾਂ ਦਰਦ ਹੀ ਆ ਤੁਸੀਂ ਭਲਾਂ ਦੀ ਕਿਸੋ ਤੁਸੀਂ ਆਪਦੀ ਫੇਲੀਅਰ ਤੋਂ ਤੁਹਾਨੂੰ ਮਿਲਿਆ ਤੁਹਾਨੂੰ ਆਪਦੀ ਸਹੇਲੀ ਤੋਂ ਮਿਲ ਗਿਆ ਆਪਾਂ ਨੂੰ ਮੈਨੂੰ ਤਾਂ ਫੇਲੀਅਰ ਤੋਂ ਮਿਲਿਆ ਸੀਗਾ ਜੀ ਮੈਂ ਤਾਂ ਕਰਕੇ ਲਿਖਤਾ ਜੀ ਇਸ਼ਕ ਤਾਂ ਕਿਸੇ ਨਾਲ ਵੀ ਹੋ ਸਕਦਾ ਜੀ ਹੈ ਨਾ ਅੱਛਾ ਭਾਈ ਇੱਕ ਹੋਰ ਸੀਗਾ ਕਿ ਆਪਣਾ ਆਪਣਾ ਤੁਹਾਡੇ ਬੈਂਡ ਕਿੰਨੇ ਆਏ ਤੁਸੀਂ ਕੈਨੇਡਾ ਜਾਂਦੇ ਬੈਂਡ ਆਏ ਸੀ ਮੇਰੇ 6.5 ਅੱਛਾ ਲੱਖ ਹਾਂ ਭਾਈ ਫਿਰ ਆਸਟ੍ਰੇਲੀਆ ਕਿਉਂ ਨਹੀਂ ਆਏ ਤੁਸੀਂ ਆਸਟ੍ਰੇਲੀਆ ਜੀ ਕਿਉਂ ਲੱਗਾ ਤੁਹਾਡਾ ਬਸ ਮੇਰਾ ਸ਼ੁਰੂ ਤੋਂ ਹੀ ਮੈਨੂੰ ਬਸ ਇਹ ਤੁਸੀਂ ਕਹਿ ਲਓ ਜੀ ਪਤਾ ਨਹੀਂ ਜੀ ਮੈਂ ਤਾਂ ਉਹੀ ਕਹਿੰਦਾ ਕਿਸਮਤ ਕਿਹੜੀ ਸਕਿੱਲ ਹੈ ਮੈਨੂੰ ਤਾਂ ਕੱਖ ਨਹੀਂ ਸੀ ਪਤਾ ਮੈਂ ਤਾਂ ਮੈਨੂੰ ਜੇ ਕਰਦੇ ਆਸਟ੍ਰੇਲੀਆ ਬੰਨੀ ਚੜਾ ਆਉਂਦੇ ਮੈਂ ਆਸਟ੍ਰੇਲੀਆ ਬੰਨੀ ਵੀ ਆ ਜਾਂਦਾ ਆਪਾਂ ਨੂੰ ਤਾਂ ਉਹ ਸੀਗਾ ਵੀ ਜਿੱਥੇ ਕਹਿਣਗੇ ਆਪਾਂ ਨੂੰ ਮੇਰੇ ਬੰਨੀਓ ਤੁਸੀਂ ਮੈਨੂੰ ਪਾਕਿਸਤਾਨ ਭੇਜਦੇ ਮੈਂ ਹੁਣ ਪਾਕਿਸਤਾਨ ਬੈਠਾ ਹੁੰਦਾ ਮੈਨੂੰ ਕੋਈ ਬੜਾ ਫਰਕ ਨਹੀਂ ਹੈਗਾ ਵੀ ਜਾਂ ਕੁਛ ਇੱਦਾਂ ਦਾ ਜਾਂ ਉੱਦਾਂ ਜਿੱਥੇ ਕਿਸਮਤ ਲੱਗੀ ਜਿੱਥੇ ਚੜ੍ਹਨਾ ਉੱਥੇ ਚੜ੍ਹ ਹੀ ਜਾਣਾ ਹਾਂ ਹਾਂ ਭਾਜੀ ਆਪਣੀ ਕਲਾਕਾਰੀ ਦੀ ਲਾਈਨ 'ਚ ਕਿਤੇ ਕਿਸੇ ਸਿੰਗਰ ਦਾ ਕੰਪਲੀਮੈਂਟ ਮਿਲਿਆ ਹੋਵੇ ਜਿਹਨੇ ਤੁਹਾਨੂੰ ਬਹੁਤ ਪੁਸ਼ ਕੀਤਾ ਹੋਵੇ ਕਿ ਲਾਈਕ ਬਸ ਇਸ ਬੰਦੇ ਨੇ ਵਧੀਆ ਕਹਿਤਾ ਅਤੇ ਹੁਣ ਮੈਂ ਹੈਗਾ ਸਹੀ ਵੀਰੇ ਮੈਂ ਤੁਹਾਨੂੰ ਐਵੇਂ ਤੁਹਾਨੂੰ ਝੂਠ ਕਹੀ ਆ ਮੈਂ ਤਾਂ ਮੈਨੂੰ ਕਾਫੀ ਸਿੰਗਰਾਂ ਨੇ ਵੀ ਜਿੰਨਿਆਂ ਨੇ ਸੁਣਿਆ ਵੀ ਕਈਆਂ ਨੇ ਵੀ ਕਈ ਬੰਦੇ ਦਾ ਈਗੋ ਕਰ ਜਾਂਦੇ ਵੀ ਮੈਂ ਕਹਿਣਾ ਨਹੀਂ ਪਰ ਮੈਂ ਬਹੁਤ ਮੋਟੇ ਮੋਟੇ ਕਾਫੀ ਸਿੰਗਰਾਂ ਨੇ ਵੀ ਐਪਰੀਸ਼ੀਏਟ ਕੀਤਾ ਜਦੋਂ ਮੇਰਾ ਪਹਿਲਾ ਗਾਣਾ ਆਇਆ ਅਤੇ ਜੀ ਉਹੀ ਗੱਲ ਹੈ ਜੀ ਵੀ ਮਾਨਤਾ ਦਾ ਤਾਂ ਘਸੁੰਨੀ ਬਹੁਤ ਹੁੰਦਾ ਹੈ ਨਾ ਅਤੇ ਉਹਨਾਂ ਨੇ ਤਾਂ ਇੰਨੀ ਤਾਰੀਫ ਕਰਤੀ ਸੀ ਵੀ ਆਪਾਂ
ਵੱਡੀ ਗੱਲ ਇਹ ਹੈ ਜੀ, ਚੱਲ ਤਾਰੀਫ ਕੀਤੀ ਉਹਨਾਂ ਦਾ ਬੜੱਪਣ ਸੀ ਨਾ, ਵੀ ਮੈਨੂੰ ਵੀ ਬਹੁਤ ਖੁਸ਼ੀ ਹੋਈ ਹੈ ਨਾ, ਹਰੇਕ ਬੰਦੇ ਨੂੰ ਹੁੰਦੀ ਹੈ। ਪਰ ਵੀ ਮੈਂ ਤਾਂ ਜੀ ਇਹੋ ਜਿਹਾ ਬੰਦਾ ਵੀ ਆਪਾਂ ਤਾਂ ਵੀ ਕਿਸੇ ਲਈ ਤਾਂ ਚੀਜ਼ ਮੈਂ ਕਰਦੀ ਨਹੀਂ, ਮੈਨੂੰ ਤਾਂ ਆਪਦੇ ਵੀ ਪਲਾਂ ਦੀ ਜਮ੍ਹਾਂ ਸਾਰੇ ਗਾਲਾਂ ਕੱਢੀ ਜਾਣੀ, ਮੈਂ ਤਾਂ ਜੋ ਕਰਨਾ ਮੈਂ ਕਰਨੀ ਜਾਣਾ। ਪਰ ਵੀ ਫਿਰ ਵੀ ਉਹਨਾਂ ਦਾ ਬੜੱਪਣ ਸੀਗਾ, ਅੱਜ ਵੀ ਮੈਂ ਥੈਂਕ ਯੂ ਕਰਦਾ ਹਾਂ ਨਾ। ਚੱਲ ਅੱਜ ਮੇਰਾ ਮੁਕਾਮ ਪਰਮਾਤਮਾ ਨੇ ਦੇਤਾ, ਉੱਚਾ ਦੇਤਾ ਹੈ ਨਾ ਬਹੁਤ, ਪਰ ਜਿੰਨਾ ਜਿਹੜੇ ਵੱਡੇ ਨੇ ਪਹਿਲਾਂ ਵੱਡੇ ਨੇ, ਮੈਥੋਂ ਪਹਿਲਾਂ ਆਏ ਹੋਏ ਨੇ, ਉਹ ਵੱਡੇ ਹੀ ਨੇ ਹੈ ਨਾ, ਹੈ ਨਾ। ਪਹਿਲਾਂ ਦੇ ਖਾੜੇ ਘੱਟ ਲੱਗਦੇ ਆ, ਵੱਧ ਲੱਗਦੇ ਆ, ਤਾਂ ਉੱਚਾ ਨੀਵਾਂ ਬੰਦਾ ਹੁੰਦਾ ਰਹਿੰਦਾ ਜੀ, ਸੀਨੀਅਰ ਤਾਂ ਸੀਨੀਅਰ ਹੈ ਜੀ। ਅਤੇ ਭਾਅ ਜੀ ਤਾਂ ਆਪ ਲੋਕੋ ਨੇ ਦੇਖ ਲਿਆ, ਇਹ ਉਹਨਾਂ ਨੇ ਬੋਲਾ ਕਿ ਮੇਰਾ ਜਿੰਨਾ ਵੀ ਗਾਣਾ ਲੀਕ ਹੁਆ, ਮਤਲਬ ਜਿੰਨਾ ਵੀ ਸੌਂਗ ਲੀਕ ਹੁਆ, ਉਨਕਾ ਅਭੀ ਤੱਕ ਤੋਂ ਬਹੁਤ ਸਾਰਾ ਸੌਂਗ ਲੀਕ ਹੋ ਚੁੱਕਾ ਹੈ। ਬਟ ਉਹਨਾਂ ਨੇ ਬੋਲਾ ਕਿ ਕਭੀ ਜੋ ਪਹਿਲੇ ਹੋਤਾ ਹੈ ਯਾ ਗੰਦੀ ਬਾਤ ਹੋਤੀ ਹੈ, ਉਹ ਫਿਊਚਰ ਕੇ ਸਾਥ ਰਿਲੇਟ ਹੋਤੀ ਹੈ, ਅਗਰ ਉਹ ਲੀਕ ਨਹੀਂ ਹੋਤਾ ਤਾਂ ਸ਼ਾਇਦ ਮੈਂ ਯਾ ਨਹੀਂ ਹੋਤਾ। ਉਹ ਹਰ ਬਾਤ ਕੋ ਪੋਜ਼ੀਟਿਵਲੀ ਕਿਤਨੇ ਅੱਛੇ ਸੇ ਲੇ ਰਹੇ, ਉਹ ਮੁਝੇ ਬਹੁਤ ਹੀ ਅੱਛਾ ਲਗਾ। ਐਂਡ ਉਹਨੇ ਬੋਲਾ ਕਿ ਬਹੁਤ ਜ਼ਿਆਦਾ ਸ਼ਰਾਰਤ ਕੀਆ ਹੈ, ਮੈਨੇ ਵੋ ਸਭਨੇ ਕੀਆ ਹੋਗਾ, ਆਪ ਲੋਗੋ ਨੇ ਵੀ ਕਿਆ ਕਿਆ ਕੀਆ ਹੈ ਪਲੀਜ਼ ਕਮੈਂਟ ਕਰਕੇ ਬਤਾਨਾ, ਮੈਂ ਪੜ੍ਹੂੰਗੀ। ਐਂਡ ਇਹ ਉਨਕਾ ਆਸਟ੍ਰੇਲੀਆ ਮੇ ਜਬ ਸ਼ੋ ਥਾ ਤਬ ਇਹਨੇ ਇੰਟਰਵਿਊ ਦਿਆ ਥਾ, ਐਂਡ ਮੁਝੇ ਬਹੁਤ ਹੀ ਅੱਛਾ ਲਗਾ। ਐਂਡ ਔਰ ਪਾਰਟ ਟੂ ਤੋਂ ਆਏਗਾ ਹੀ, ਤੋ ਪਾਰਟ ਟੂ ਕੇ ਲੀਏ ਨੈਕਸਟ ਵੀਡੀਓ ਜਾ ਕੇ ਪਲੀਜ਼ ਦੇਖਣਾ। ਐਂਡ ਅਭੀ ਕੇ ਲੀਏ ਇਤਨਾ ਹੀ, ਚਲਤੀ ਹੂੰ ਆਜ ਕੇ ਲੀਏ, ਫਿਰ ਸੀ ਦਿਸ ਫੇਸ ਪੇ ਫਸਟ ਟਾਈਮ, ਪਲੀਜ਼ ਗੋ ਐਂਡ ਚੈੱਕ ਆਊਟ ਆਲ ਦਾ ਵੀਡੀਓ ਲਿੰਕ ਬਿਲੋ, ਆਈ ਨੋ ਯੂ ਗੋਨਾ ਲਵ ਦੇਮ ਇਫ ਯੂ ਡੂ ਸਬਸਕ੍ਰਾਈਬ ਟੂ ਮਾਈ ਚੈਨਲ ਐਂਡ ਹਿੱਟ ਦੈਟ ਬੈਲ ਆਈਕਨ ਨੋਟੀਫਿਕੇਸ਼ਨ ਟੂ ਗੈਟ ਐਨ ਅਪਡੇਟ ਐਵਰੀ ਟਾਈਮ ਆਈ ਅਪਲੋਡ ਅ ਨਿਊ ਵੀਡੀਓ। ਉਹ ਕਬ ਕਰਤੀ ਹੂੰ ਮੇਰੇ ਕੋ ਵੀ ਨਹੀਂ ਪਤਾ ਹੈ, ਕਿਉਂਕਿ ਜਬ ਵੀ ਟਾਈਮ ਮਿਲਤਾ ਹੈ ਤਬ ਐਡਿਟ ਕਰਕੇ ਮੈਂ ਡਾਲ ਦੇਤੀ ਹੂੰ। ਪਲੀਜ਼ ਉਹ ਬੈਲ ਆਈਕਨ ਕੋ ਹਿੱਟ ਕੀਜੀਏ, ਤਬ ਵੀ ਆਪਕੋ ਪਤਾ ਚਲੇਗਾ ਕਿ ਮੈਂ ਵੀਡੀਓ ਕਬ ਅਪਲੋਡ ਕਰ ਰਹੀ ਹੂੰ, ਕਿਉਂਕਿ ਮੈਂ ਰੈਗੂਲਰ ਨਹੀਂ ਹੂੰ, ਇਹ ਮੈਂ ਮਾਨ ਰਹੀ ਹੂੰ, ਐਂਡ ਉਸਕੇ ਲੀਏ ਸੋਰੀ। ਐਂਡ ਅਗਰ ਆਪ ਲੋਕੋ ਕੋ ਵੀਡੀਓ ਦੇਖਣਾ ਹੈ ਤੋ ਪਲੀਜ਼ ਉਸਕੋ ਬਤਾਨਾ ਹੀ ਪੜੇਗਾ, ਯਾ ਤੋ ਮੇਰੇ ਚੈਨਲ ਪੇ ਆ ਕੇ ਰਿਫਰੈਸ਼ ਕਰ ਸਕਤੇ ਹੋ, ਔਰ ਨਯਾ ਵੀਡੀਓ ਕਾ ਵੀ ਅਪਲੋਡ ਹੁਆ ਹੈ ਤੋ ਦੇਖ ਸਕਤੇ ਹੋ। ਐਂਡ ਥੈਂਕ ਯੂ ਸੋ ਮਚ ਇਤਨੇ ਸਾਰੇ ਪਿਆਰ ਕਰਨੇ ਕੇ ਲੀਏ, ਆਲਰੇਡੀ ਮੈਨੇ ਬਤਾਇਆ ਥਾ ਕਿ ਮੇਰਾ ਚੈਨਲ ਪੇ 20K ਹੋਣੇ ਵਾਲਾ ਹੈ, ਤੋ ਜਲਦੀ ਜਲਦੀ ਪਹੁੰਚਾ ਦੋ 20K ਪਲੀਜ਼ ਯਾਰ। ਐਂਡ ਚਲੋ ਬਾਏ ਬਾਏ, ਅੱਛੇ ਸੇ ਰਹਿਣਾ, ਪਾਰਟ ਟੂ ਦੇਖਣੇ ਕੇ ਲੀਏ ਫਿਰ ਸੇ ਆ ਜਾਣਾ, ਐਂਡ ਤਬ ਵੀ ਅੱਛਾ ਅੱਛਾ ਖਾਓ, ਅੱਛੇ ਅੱਛੇ ਪਹਿਨੋ, ਔਰ ਅੱਛੇ ਅੱਛੇ ਰਹੋ ਰਹੋ ਰਹੋ, ਬਾਏ।